गुर तेग बहादुर सिमरिए कर नाम निधावे ताए। हाँ जी, अज साडे गुरुआ दे जन्मदिन हन। इस खुशी विच तुहानू दिखा दईए कि सिख संगत वालों पेस्टियां वंडियां जा रही हैं अते गुरु घर गुरु ग्रंथ साहिब जी दे पाठ किए जा रहे, लंगर चल रहे हैं। पर करोना महामारी नू लैके इस ते भी प्रभाव पिआगा, क्योंकि पंजाब सरकार दीआं सख्त हदायतां कारण जिहड़े सिख संगत है वह घर बैठ के ही नाम जप रही हैं अते गुरद्वारा साहब टामी टामी आ रही है, क्योंकि सख्त हदायत है सरकार दीआं कि रश नहीं करना, क्योंकि करोना महामारी है जिहड़ी इसकी दूजी लहर है वह बहुत भयानक रूप अख्तियार कर चुकी है। करोना पॉजिटिव मरीजों की गिनती दिनों दिन बढ़ती जा रही है। इस नूं लै के जिहड़े अज गुरद्वारा साहिब विच संगतां बहुत घट आ रही हैं, तो पर जिहड़ा यह दिन हैगा एक हर सिख वल्लों बड़ी खुशी नाल मनाया जा रहा है। और यह अपने कुछ सिंह संगत आई जिन्होंने कि अज गुरुआं दे नां ते देख रहे हो कि पेस्टियां वंड रहे हैं। आप इन्हां नाल गल करांगे भी की कारण है। सत श्री अकाल जी। सत श्री अकाल जी। की नाम है जी? मेरा नाम सुखपाल सिंह है जी। हाँ जी, की कहना चाहोगे जिहड़ा अज तुसीं पेस्टियां वंड रहे हो? असीं सुख सेवा सोसायटी पंजाब वालों साहिब श्री गुरु तेग बहादुर जी के 400 साल गुरपुरब के उपर असी अज उन्होंने जन्मदिन की खुशी के पूरे शहर के जोड़े छोटे छोटे बच्चे आ चौंकों च बैठे लेबर वाले उन्होंने नाल ही साढ़े जो पुलिस मुलाजम अच्छ शनिवार से एतवार को वीकेंड लॉकडाउन से सेवा कर रहे हैं उन्होंने असी अपनी जी सोसायटी वालों पेस्टियां वंड रहे हैं तो कि जी सेवा निभा रहे हैं, क्योंकि साढ़े गुरु तेग बहादुर जी ने पूरे हिंद की खातर हिंदू धर्म की खातर अपनी जान दी सी, तिलक जंजू के रख बने से असी उन्होंने पाए हुए कदमों पर चलने की कोशिश कर रहे हैं। जिमें इस दिन तो गुरपुरब से गुरद्वारा किला मुबारक विखे बहुत ज़्यादा रश हों जी, लंगर चलते सी, पर अज टामे टामे सिख संगत आ रही है, की कारण है जी? बिल्कुल जी, करोना का जो असर हैगा वह बिल्कुल दिस रहा है, क्योंकि नहीं अज के दिन साढ़े गुरद्वारा किला मुबारक के तिल सुटन थान नहीं हों, बड़िया ही संगतों के मतलब ठाठा मार इकट्ठ हों, पर अज इतने मैं कहूँ टामी टामी संगत आई है, क्योंकि खासकर जिमें पंजाब करोना का कहरा साढ़े बठिंडे के भी बहुत ज़्यादा जे करोना के केस आए है, तो जी लोग सिख संगत वो घर बैठ के ही पाठ सिमरन कर रहे हैं तो गुरु साहब का जोड़ा नाम वो जाप कर रहे हैं जी। ये तुम सुन रहे होंगे भी जोड़े कि सिख संगत आई हैं, कोई ये नहीं गा भी पाठ नहीं कर रहे, वो अपने घर बैठ के पाठ कर रही हैं, पर करोना महामारी दिए गाइडलाइन पंजाब सरकार वालों दिखा उन्होंने भी पालन किया जा रहा है। ये तुम देख रहे होंगे कि ये जोड़े भी इतने गुरद्वारा साहब पहुँचे गए उन्होंने ये पेस्टियां बन रहे हैं, क्योंकि साडे गुरुआ दे अज जन्मदिन है। ये भावें कोई भी किस तरह की कोई औखाई होवे सिखाई होवे, पर जड़े सिख श्रद्धालु आ सिख संगत हैगा उन्होंने वालों अपने गुरुआ दे जन्मदिन शहीदी दिन बड़ी धूमधाम नाल मनाए जाते हैं, पर अज जिहड़ी ये करोना महामारी है इस नूं लैके थोड़ा जिहा जरूर मन सरकार दीआं गाइडलाइनां दा पालन करदिआं होइआ सिख संगत अपने घर बैठ के ही पाठ पूजा कर रही हैं, सिर्फ गुरद्वारा साहब मत्था टेक के ही वापस मुड़ रही हैं, क्योंकि ज़्यादा इकट्ठ नहीं करना। इस नूं लै के सिख संगत वालों इत्थे कल्या कल्या आ के मत्था टेकया जांदा है, देख कराई जांदी है, उस तों बाद वह अपने घर जाके सिमरन करदे आ, क्योंकि अज जिहड़ा दिन हैगा ये गुरुआं दा दिन हैगा, ये गुरु तेग बहादुर जी का अज जन्मदिन सी, इस नूं लै के जिहड़ियां सिख संगत है अपने अपने तौर पर ये मनाउंदियां हन, इस करके ही इन्हां वल्लों सिख संगत वल्लों पेस्टियां वंडियां गईआं हन। Thank you.
ਅਸੀਂ ਪਹੁੰਚ ਚੁੱਕੇ ਹਾਂ ਹੁਣ ਦਰਬਾਰ ਸਾਹਿਬ ਕਿਲਾ ਮੁਬਾਰਕ ਬਠਿੰਡਾ ਵਿਖੇ ਜਿੱਥੇ ਕਿ ਸੰਗਤਾਂ ਵੱਲੋਂ ਲੰਗਰ ਪਾਣੀ ਛਕੇ ਜਾ ਰਿਹਾ ਹੈ ਅਤੇ ਦਰਬਾਰ ਸਾਹਿਬ 'ਚ ਬੈਠ ਕੇ ਪਾਠ ਵੀ ਸੁਣੇ ਜਾ ਰਹੇ ਹੈਗੇ ਅਤੇ ਸਾਡੇ ਨਾਲ ਇੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਹੈਗੇ ਉਹ ਵੀ ਜੁੜੇ ਹੈਗੇ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਆਪਣੇ ਗੁਰੂਆਂ ਦਾ ਜਨਮ ਦਿਨ ਹੈਗਾ ਜੀ ਅਤੇ ਕੀ ਕਹਿਣਾ ਚਾਹੂੰਗਾ ਪਰਮ ਸਨਮਾਨਯੋਗ ਸਾਧ ਸੰਗਤ ਜੀਓ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੇ ਧਾਏ ਸਭ ਥਾਈਂ ਹੋਏ ਸਹਾਏ ਹਿੰਦ ਦੀ ਚਾਦਰ ਸਾਰੀ ਸ੍ਰਿਸ਼ਟੀ ਦੇ ਇੱਜ਼ਤ ਦੇ ਰਾਖੇ ਧਰਮ ਦੇ ਰੱਖਿਅਕ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਅੱਜ 400 ਸਾਲਾ ਪ੍ਰਕਾਸ਼ ਪੁਰਬ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਅੰਮ੍ਰਿਤ ਵੇਲੇ ਤੋਂ ਗੁਰਦੁਆਰਾ ਕਿਲਾ ਮੁਬਾਰਕ ਹਾਜੀ ਰਤਨ ਸਾਹਿਬ ਵਿਖੇ ਸੰਗਤਾਂ ਨੇ ਗੁਰੂ ਚਰਨਾਂ ਵਿੱਚ ਨਤਮਸਤਕ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਕੀਤੀਆਂ। ਅੰਮ੍ਰਿਤ ਵੇਲੇ ਤੋਂ ਹੀ ਬਿਨ ਸੰਗਤਾਂ ਅੱਜ ਕਿਲਾ ਮੁਬਾਰਕ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੀਆਂ ਨੇ। ਬਾਬਾ ਜਿਵੇਂ ਆਪਣੇ ਕੋਈ ਵੀ ਗੁਰਪੁਰਬ ਹੁੰਦਾ ਹੈਗਾ ਉਹਦੇ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਕਿਲਾ ਮੁਬਾਰਕ ਵੇਖ ਕਿਉਂਕਿ ਇੱਥੇ ਗੁਰੂਆਂ ਨੇ ਚਰਨ ਪਾਇਆ ਗੁਰੂ ਗੋਬਿੰਦ ਸਿੰਘ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਬਠਿੰਡੇ ਦੀ ਜਿੰਨੀ ਵੀ ਸੰਗਤ ਆ ਉਹ ਸਾਰੀ ਇੱਥੇ ਪਹੁੰਚਦੀ ਹੈ ਪਰ ਅੱਜ ਸੰਗਤ ਬਹੁਤ ਘੱਟ ਆ ਰਹੀ ਹੈ ਕਿ ਕਰੋਨਾ ਦੀ ਮਹਾਂਮਾਰੀ ਕਾਰਨ ਨਹੀਂ। ਅੰਮ੍ਰਿਤ ਵੇਲੇ ਬਹੁਤ ਜ਼ਿਆਦਾ ਘੱਟ ਸੀ ਸੰਗਤ ਦਾ ਅਤੇ ਬਾਕੀ ਚਲੋ ਅੱਜ ਲੋਕਡਾਊਨ ਦਾ ਵੀ ਕੁਛ ਥੋੜ੍ਹਾ ਪ੍ਰਭਾਵ ਹੈ ਅਤੇ ਸੰਗਤ ਨੂੰ ਵੀ ਅਸੀਂ ਬੇਨਤੀ ਕਰਦੇ ਵੀ ਸੁਚੇਤ ਹੋ ਕੇ ਰਹਿਣਾ ਵੀ ਜਦੋਂ ਆਉਣਾ ਮਾਸਕ ਲਾ ਕੇ ਆਉਣਾ ਜਾਂ ਡਿਸਟੈਂਸ ਬਣਾ ਕੇ ਰੱਖਣਾ ਜਿਹੜੀਆਂ ਸਰਕਾਰ ਵੱਲੋਂ ਕੋਈ ਗਾਈਡਲਾਈਨ ਨੇ ਉਹਨਾਂ ਦਾ ਵੀ ਪਾਲਣ ਕਰਨਾ ਜ਼ਰੂਰੀ ਹੈ ਅਤੇ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਵੀ ਜ਼ਰੂਰੀ ਹੈ। ਸਾਰੇ ਹਾਲਾਤਾਂ ਨੂੰ ਵੇਖਦਿਆਂ ਸੰਗਤ ਅੰਮ੍ਰਿਤ ਵੇਲੇ ਬਹੁਤ ਜ਼ਿਆਦਾ ਸੰਗਤ ਸੀ ਸਾਰਿਆਂ ਸੰਗਤਾਂ ਨੇ ਅੰਮ੍ਰਿਤ ਵੇਲੇ ਲੰਗਰ ਪਾਣੀ ਛਕਿਆ ਨਤਮਸਤਕ ਹੋਏ ਹੁਣ ਦੁਪਹਿਰ ਦਾ ਸਮਾਂ ਸ਼ਾਮ ਦੇ ਸਮੇਂ ਸੰਗਤ ਫਿਰ ਇਸੇ ਤਰ੍ਹਾਂ ਹੀ ਆ ਸਕਦੀ ਹੈ ਜੀ। ਊਂ ਜਿਵੇਂ ਆਪਾਂ ਜਿਹੜੇ ਕਰੋਨਾ ਮਹਾਂਮਾਰੀ ਨੂੰ ਲੈ ਕੇ ਜਿਵੇਂ ਆਪਾਂ ਗਾਈਡਲਾਈਨਾਂ ਸਰਕਾਰ ਵੱਲੋਂ ਜਾਰੀ ਕੀਤੀਆਂ ਉਹਨਾਂ ਦਾ ਪਾਲਣ ਕਰਦੇ ਹੋਏ ਆਪਣਾ ਜਿਸ ਤਰ੍ਹਾਂ ਗੁਰਪੁਰਬ ਹੈ ਉਹ ਉਸ ਤਰ੍ਹਾਂ ਹੀ ਮਨਾਏ ਜਾ ਰਹੇ ਹੈ ਜੀ। ਹਾਂ ਨਹੀਂ ਗੁਰਪੁਰਬ ਉਸੇ ਤਰ੍ਹਾਂ ਸੰਗਤਾਂ ਦੇ ਮਨ ਵਿੱਚ ਬੜਾ ਉਤਸ਼ਾਹ ਹੈਗਾ ਕਿਉਂਕਿ ਇੱਕ ਤਾਂ ਇਹ 400 ਸਾਲਾ ਸ਼ਤਾਬਦੀ ਆਈ ਹੈ ਅਤੇ ਇਹ 100 ਸਾਲ ਬਾਅਦ ਇਹ ਦਿਹਾੜਾ ਆਉਣਾ ਅੱਜ ਤੋਂ ਇਸ ਕਰਕੇ ਸੰਗਤ ਦੇ ਮਨ ਵਿੱਚ ਉਤਸ਼ਾਹ ਤਾਂ ਬੜਾ ਹੈ ਪਰ ਚਲੋ ਸਰਕਾਰ ਵੱਲੋਂ ਕੁਝ ਗਾਈਡਲਾਈਨ ਨੇ ਜਿਵੇਂ ਸ਼ਨੀਵਾਰ ਅਤੇ ਐਤਵਾਰ ਦਾ ਲੋਕਡਾਊਨ ਹੈ ਉਸ ਹਿਸਾਬ ਦੇ ਨਾਲ ਸੰਗਤ ਘੱਟ ਆਈ ਹੈ ਪਰ ਫਿਰ ਵੀ ਜਾ ਠੀਕ ਹੈ ਜਿੰਨਾ ਵੀ ਸੰਗਤ ਆਈ ਹੈ ਬਹੁਤ ਆਈ ਹੈ ਸੰਗਤ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਹ ਜਿਹੜੀ ਮਹਾਂਮਾਰੀ ਹੈ ਇਹ ਤੋਂ ਸਭੇ ਜੀ ਸੰਭਾਲ ਆਪਣੀ ਮਿਹਰ ਕਰ ਅੰਨ ਪਾਣੀ ਮੁੱਚ ਉਪਾਏ ਦੁੱਖ ਦਾਲ ਦਭਣ ਤਰ ਵੀ ਸਾਰੀ ਸ੍ਰਿਸ਼ਟੀ ਦਾ ਭਲਾ ਕਰਨ ਕਿਉਂਕਿ ਨਾਨਕ ਨਾਮ ਲਿਵਾ ਸਕਤ ਰਜਾਨਾ ਹੀ ਅਰਦਾਸ ਕਰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਪਰ ਫਿਰ ਵੀ ਆਪਾਂ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਇਸ ਮਹਾਂਮਾਰੀ ਤੋਂ ਸਾਰੀ ਸ੍ਰਿਸ਼ਟੀ ਨੂੰ ਬਚਾਉਣ ਜੀ। ਇਹ ਸਨ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਦੇ ਹੱਡ ਗ੍ਰੰਥੀ ਜਿਨ੍ਹਾਂ ਦਾ ਕਹਿਣਾ ਕਾ ਕਿ ਸੰਗਤਾਂ ਸੁਭਾਅ ਵੀ ਬਹੁਤ ਆਈਆਂ ਪਰ ਕਰੋਨਾ ਮਹਾਂਮਾਰੀ ਦੇ ਜਿਹੜੇ ਗਾਈਡਲਾਈਨ ਹੈਗੇ ਉਹਨਾਂ ਦਾ ਵੀ ਪਾਲਣ ਕੀਤਾ ਜਾ ਰਿਹਾ ਹੈ ਪ੍ਰੋਪਰ ਦੂਰੀ ਰੱਖੀ ਜਾਂਦੀ ਹੈ ਸਮਾਜਿਕ ਦੂਰੀ ਦਾ ਖਿਆਲ ਰੱਖਿਆ ਜਾਂਦਾ ਹੈ ਮਾਸਕ ਲਾਏ ਜਾਂਦੇ ਹੈਗੇ ਪਰ ਸੰਗਤਾਂ ਅੱਗੇ ਨਾਲੋਂ ਕੁਝ ਘੱਟ ਹੋ ਗਿਆ ਇੱਥੇ ਬਹੁਤ ਜ਼ਿਆਦਾ ਇਕੱਠ ਹੁੰਦਾ ਸੀ ਕਿਉਂਕਿ ਇਹ ਜਿਹੜੀ ਜਗ੍ਹਾ ਹੈਗੀ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਇਹ ਜਗ੍ਹਾ ਹੈਗੀ ਅਤੇ ਬਠਿੰਡੇ ਦੀਆਂ ਸਮੂਹ ਸੰਗਤਾਂ ਇੱਥੇ ਜ਼ਰੂਰ ਮੱਥਾ ਟੇਕਣ ਲਈ ਪਹੁੰਚਦੀਆਂ ਹਨ। ਬਠਿੰਡਾ ਤੋਂ ਅਜੀਤ ਟੀਵੀ ਲਈ ਨਾਜ਼ ਸਿੰਘ ਸਿੱਧੂ ਦੀ ਰਿਪੋਰਟ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ ਤੁਹਾਡੀ ਆਪਣੀ ਆਵਾਜ਼ ਪੰਜਾਬ ਦੀ ਆਵਾਜ਼ ਅਜੀਤ।